ਹੁਕਮ ਹੋਇਆ ਹੈ ਸੰਗਤ ਵੱਲੋਂ ਕਿ ਭਾਈ ਸਾਹਿਬ ਸ਼ਬਦ ਜ਼ਰੂਰ ਸੁਣਾਓ। ਮੇਰੀ ਪੱਟੀਆਂ ਲਿਖ ਦਿਓ ਸ੍ਰੀ ਗੋਪਾਲ, ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਬਹੁਤ ਵਾਰ ਅਰਦਾਸ ਨੇ ਸ਼ਬਦ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਅਨੇਕਾਂ ਹੀ ਗੁਰਧਾਮਾਂ 'ਤੇ ਸ਼ਬਦ ਗਾਇਆ, ਪੀ ਟੀ ਸੀ ਪੰਜਾਬੀ 'ਤੇ, ਪੀ ਟੀ ਸੀ ਨਿਊਜ਼ ਚੈਨਲ 'ਤੇ ਬਹੁਤ ਵਾਰ ਤੁਸੀਂ ਸਰਵਣ ਕੀਤਾ ਹੋਵੇਗਾ। ਆਓ, ਇਹ ਹੈ ਗੁਰੂ ਸਿੱਖ ਦਾ ਜੀਵਨ। ਪਾਤਸ਼ਾਹ ਕਹਿੰਦੇ ਉਹ ਆਪਣਾ ਆਪ ਸਰੈਂਡਰ ਕਰ ਦਿੰਦਾ, ਸਮਰਪਿਤ ਕਰ ਦਿੰਦਾ। ਉਹ ਕਹਿੰਦਾ ਮਾਲਕਾ ਕਰਵਤ ਭਲਾ ਨਾ ਕਰਵਟ ਤੇਰੀ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਉਦੋਂ ਨਿੰਦਾ ਸਮਝਦਾ ਜਦੋਂ ਤੇਰੇ ਵੱਲ ਪਿੱਠ ਕਰਦਾ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ, ਭਾਵ ਜਦੋਂ ਤੇਰੇ ਬਚਨ ਨੂੰ ਕਮਾਉਂਦਾ ਨਹੀਂ। ਪਰ ਅਸੀਂ ਸੋ ਲੋਕ ਮੱਥਾ ਟੇਕ ਕੇ ਚਲੇ ਜਾਂਦੇ ਹਾਂ, ਪਰ ਕੋਈ ਵਿਰਲਾ ਜਿਹੜਾ ਗੁਰੂ ਦੇ ਗਿਆਨ ਨੂੰ ਕਮਾਉਂਦਾ ਪਿਆ। ਅਰਦਾਸ ਕਰੀ ਕਿ ਮਾਲਕ ਜੀ ਸਾਡਾ ਵੀ ਜੀਵਨ ਉਹਨਾਂ ਗੁਰਸਿੱਖਾਂ ਵਰਗਾ ਬਣ ਜਾਏ ਜਿਨ੍ਹਾਂ ਨੂੰ ਰੋਜ਼ ਆਪਾਂ ਅਰਦਾਸ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ। ਗੁਰੂ ਕੇ ਪਿਆਰਿਓ, ਕੇਵਲ ਅਤੇ ਕੇਵਲ ਮੱਥਾ ਟੇਕ ਕੇ ਨਾ ਚਲੇ ਜਾਇਆ ਕਰੀਏ। ਇਹ ਗੁਰਬਾਣੀ ਗਿਆਨ ਦਾ ਸਾਗਰ ਹੈ, ਇਹ ਸਾਡੇ ਜੀਵਨ ਦਾ ਖਜ਼ਾਨਾ ਹੈ। ਇਹਦੇ ਵਿੱਚ ਸਾਨੂੰ ਜਿਵੇਂ ਮਾਂ ਪਿਓ ਬੱਚਿਆਂ ਨੂੰ ਮੱਤ ਦਿੰਦੇ ਨੇ ਨਾ, ਇਹ ਸਾਡਾ ਸਾਰਿਆਂ ਦਾ ਮਾਂ ਅਤੇ ਪਿਓ ਹੈ ਗੁਰਬਾਣੀ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ, ਜਿਵੇਂ ਸ਼ਬਦ ਸਾਡੇ ਕੋਲੋਂ ਸੁਣਦੇ ਹੋ ਨਾ, ਸਭਨਾ ਕਾ ਮਾਂ ਪਿਓ ਆਪ ਹੈ। ਸੱਚਮੁੱਚ ਗੁਰਬਾਣੀ ਮਾਂ ਪਿਓ ਹੈ, ਗੁਰਬਾਣੀ ਸਾਨੂੰ ਮੱਤ ਦਿੰਦੀ ਹੈ। ਪਰ ਕੋਈ ਵਿਰਲਾ ਹੈ ਜਿਨ੍ਹਾਂ ਨੇ ਆਪਣੇ ਮਾਂ ਪਿਓ ਦਾ ਕਹਿਣਾ ਮੰਨਿਆ, ਉਹ ਬੱਚੇ ਤਾਂ ਫਿਰ ਚੰਗੀਆਂ ਪਦਵੀਆਂ 'ਤੇ ਪਹੁੰਚ ਜਾਂਦੇ ਨੇ। ਜਿਨ੍ਹਾਂ ਨੇ ਮਾਂ ਪਿਓ ਦਾ ਨਹੀਂ ਮੰਨਿਆ ਕਹਿਣਾ ਨਾ, ਫਿਰ ਉਹ ਦਰ ਦਰ 'ਤੇ ਭਟਕਦੇ ਰਹਿੰਦੇ ਨੇ, ਜੂਨਾਂ ਵਿੱਚ ਪਏ ਰਹਿੰਦੇ। ਜੂਨਾਂ ਕਿੱਥੇ ਮਰਨ ਤੋਂ ਬਾਅਦ ਨਹੀਂ, ਜੂਨਾਂ ਵਿੱਚ ਪੈਂਦਾ। ਮੈਨੂੰ ਖਿਮਾ ਕਰਿਓ, ਭੁਲੇਖੇ ਵਿੱਚ ਪਾਉਣ ਵਾਲਿਆਂ ਨੇ ਤਾਂ ਬਹੁਤ ਸਿੱਖਾਂ ਨੂੰ ਭੁਲੇਖੇ ਵਿੱਚ ਪਾਇਆ, ਦੁਨੀਆਂ ਨੂੰ ਤਾਂ ਆਮ ਦੁਨੀਆਂ ਤਾਂ ਪਈ ਹੋਈ ਹੈ, ਸਾਡੇ ਸਿੱਖ ਵੀ ਪਰ ਭੁਲੇਖੇ ਵਿੱਚ ਪਏ ਨੇ ਕਿ ਸ਼ਾਇਦ ਮਰਨ ਤੋਂ ਬਾਅਦ ਕੋਈ ਜੂਨਾਂ ਹੁੰਦੀਆਂ ਨਹੀਂ। ਜਿਉਂਦਿਆਂ ਜੀ ਮਨੁੱਖ ਜੂਨਾਂ ਵਿੱਚ ਪਿਆ ਰਹਿੰਦਾ ਜਿਹੜਾ ਗੁਰੂ ਦੀ ਬਾਣੀ ਅਨੁਸਾਰ ਜੀਵਨ ਨਹੀਂ ਬਤੀਤ ਕਰਦਾ। ਕਦੇ ਕੁੱਤੇ ਦੀ, ਕਦੇ ਸੂਰ ਦੀ, ਕਦੇ ਸੱਪ ਦੀ ਜੂਨ, ਅਨੇਕਾਂ ਜੂਨਾਂ ਵਿੱਚ ਪਿਆ ਰਹਿੰਦਾ, ਕਿਉਂਕਿ ਜਦੋਂ ਲਾਲਚੀ ਬਣ ਜਾਂਦਾ ਨਾ, ਕੁੱਤੇ ਵਰਗਾ ਹੋ ਜਾਂਦਾ ਉਹਦਾ ਜਿਹੜਾ ਨੇਚਰ। ਉਹ ਜਦੋਂ ਵੀ ਵੇਖਦਾ ਉਹ ਸੋਚਦਾ ਕਿ ਮੈਂ ਫਲਾਣੇ ਦਾ ਵੀ ਪੈਸਾ ਹੜੱਪ ਲਵਾਂ। ਠੱਗੀਆਂ ਮਾਰਦਾ ਰਹਿੰਦਾ, ਚੋਰੀਆਂ ਕਰਦਾ ਰਹਿੰਦਾ। ਪਰ ਗੁਰੂ ਕੇ ਪਿਆਰਿਓ, ਗੁਰੂ ਸਿੱਖਾਂ ਦਾ ਜੀਵਨ ਪੜ੍ਹ ਕੇ ਵੇਖੀਏ। ਆਓ, ਅੱਜ ਦੁਨੀਆ ਨਮਸਕਾਰਾਂ ਕਰਦੀ ਹੈ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵੇਖੀਏ, ਜਦੋਂ ਕੈਨੇਡਾ ਇੰਗਲੈਂਡ ਦੀ ਧਰਤੀ ਵਿਖੇ ਜਾਈਦਾ ਨਾ ਕੀਰਤਨ ਕਰਨ, ਤਾਂ ਬੜਾ ਫਖਰ ਮਹਿਸੂਸ ਕਰੀਦਾ, ਮਾਣ ਮਹਿਸੂਸ ਕਰੀਦਾ ਕਿ ਵੇਖੋ ਉੱਥੇ ਵੀ ਸਿੱਖਾਂ ਨੇ ਖਾਲਸੇ ਦਾ ਝੰਡਾ ਝੁਲਾਇਆ ਹੋਇਆ, ਉੱਥੇ ਵੀ ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ। ਗੁਰੂ ਕੇ ਪਿਆਰਿਓ, ਆਓ ਜਿੰਨੇ ਬੈਠੇ ਹਾਂ, ਇਸ ਸ਼ਬਦ ਦੇ ਅੰਦਰ ਸਤਿਗੁਰ ਸਾਨੂੰ ਫਰਮਾਨ ਕਰਦੇ ਨੇ, ਸਿੱਖਿਆ ਦਿੰਦੇ ਨੇ ਕਿ ਭਾਈ ਜਿਹੜਾ ਗੁਰਬਾਣੀ ਅਨੁਸਾਰ ਆਪਣਾ ਜੀਵਨ ਬਣਾ ਲੈਂਦਾ ਨਾ, ਉਹ ਕਦੇ ਫਿਰ ਮੌਤ ਤੋਂ ਨਹੀਂ ਡਰਦਾ, ਦੁਨਿਆਵੀ ਮੌਤ ਤੋਂ। ਕਿਉਂਕਿ ਖਾਲਸਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਕਿਹਾ ਕਰਦੇ ਸਨ, ਜਦੋਂ ਉਹਨਾਂ ਦੀ ਰਿਕਾਰਡਿੰਗ ਸੁਣੋ ਨਾ, ਕਹਿੰਦੇ ਮੈਂ ਦੁਨਿਆਵੀ ਮੌਤ ਨੂੰ ਮੌਤ ਨਹੀਂ ਸਮਝਦਾ, ਉਹ ਤਾਂ ਹਰ ਇੱਕ ਨੂੰ ਆਉਣੀ ਹੈ, ਕਿਉਂਕਿ ਜੰਮਣ ਮਰਨਾ ਹੁਕਮ ਹੈ। ਉਹ ਰੋਜ਼ ਆਸਾ ਕੀ ਵਾਰ ਪੜ੍ਹਦੇ ਹਾਂ, ਆਪਾਂ ਕੱਲ੍ਹ ਵੀ ਸਵੇਰੇ ਆਸਾ ਕੀ ਵਾਰ ਦਾ ਕੀਰਤਨ ਇੱਥੇ ਕਰਨਾ ਹੈ। ਆਸਾ ਕੀ ਵਾਰ ਵਿੱਚ ਰੋਜ਼ ਪੜ੍ਹਦੇ ਹਾਂ ਜੰਮਣ ਮਰਨਾ ਹੁਕਮ ਹੈ, ਉਹ ਤਾਂ ਜਿੰਨੇ ਜਨਮ ਲਿੱਤਾ ਉਹਦੀ ਅਵਸ਼ ਮੌਤ ਆਉਣੀ ਹੈ ਇੱਕ ਨਾ ਇੱਕ ਦਿਨ, ਸੱਚਾਈ ਹੈ। ਪਰ ਗੁਰੂ ਕੇ ਪਿਆਰਿਓ, ਖਾਲਸਾ ਜੀ ਭਿੰਡਰਾਂ ਵਾਲੇ ਕਿਹਾ ਕਰਦੇ ਸਨ, ਕਹਿੰਦੇ ਮੈਂ ਦੁਨਿਆਵੀ ਮੌਤ ਨੂੰ ਮੌਤ ਨਹੀਂ ਸਮਝਦਾ, ਜ਼ਮੀਰ ਦਾ ਮਰ ਜਾਣਾ ਹੀ ਅਸਲ ਮੌਤ ਹੈ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਫਖਰ ਮਹਿਸੂਸ ਕਰੀਏ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੁਸੀਂ ਐਸੇ ਗੁਰੂ ਦੇ ਲੜ ਲਾਇਆ ਜਿਹੜਾ ਗੁਰੂ ਸਾਨੂੰ ਗੁਰਬਾਣੀ ਗਿਆਨ ਦੇ ਰੂਪ ਵਿੱਚ ਸਾਨੂੰ ਗੁਰੂ ਕੇ ਪਿਆਰਿਓ ਆਪਣੇ ਵਰਗਾ ਬਣਾ ਦਿੰਦਾ, ਜਿਹੜਾ ਗੁਰਬਾਣੀ ਨੂੰ ਪੜ੍ਹਦਾ। ਤੋ ਸਾਨੂੰ ਲੋੜ ਹੈ ਗੁਰੂ ਵਰਗਾ ਬਣਨ ਦੀ, ਉਹਨਾਂ ਸਿੱਖਾਂ ਵਰਗਾ ਬਣਨ ਦੀ। ਆਓ ਗੁਰਬਾਣੀ ਨੂੰ ਕਮਾਈਏ, ਪੜ੍ਹੀਏ, ਵਿਚਾਰੀਏ, ਆਪ ਪੜ੍ਹੋ ਗੁਰਬਾਣੀ ਨੂੰ, ਆਪ ਵਿਚਾਰੋ, ਫਿਰ ਸਮਝ ਆਏਗੀ। ਫਿਰ ਉਹ ਕਦੇ ਵੀ ਗੁਰੂ ਦਾ ਦਰ ਨਹੀਂ ਛੱਡਦੇ। ਦਰ ਕੀ ਹੈ? ਸਿਧਾਂਤ, ਗੁਰੂ ਦੇ ਦੱਸੀ ਹੋਈ ਮਰਿਆਦਾ। ਉਹ ਫਿਰ ਦੁਨੀਆ ਦੇ ਮਗਰ ਲੱਗ ਕੇ ਕਰਮ ਕਾਂਡ ਨਹੀਂ ਕਰਦਾ ਮਨੁੱਖ। ਸਾਰੇ ਰਲ ਕੇ ਆਓ ਸ਼ਬਦ ਪੜ੍ਹਨਾ ਕਰੀਏ ਜੀ। ਅਬ ਹਮ ਚਲੀ ਠਾਕੁਰ ਪੇ ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇ ਮਾਂ।
नहीं छोड़ो रे बाबा राम ना, नहीं छोड़ो रे बाबा राम नाम, नहीं छोड़ो रे, नहीं छोड़ो रे बाबा राम ना, मेरो और पढ़न सो नहीं काम, मेरी पट्टिया मेरी पट्टिया मेरी पट्टिया लिख दे हो श्री गोपाल श्री गोपाल, मेरी पट्टिया लिख दे हो श्री गोपाल श्री गोपाल। प्रहलाद पठाए पढ़न सार, संग सखा बोलिए मोको कहाँ पढ़ावस आल जा, मेरी पट्टिया लिख देओ श्री गोपाल, मेरी पट्टिया मेरी पट्टिया लिख दे ओ श्री गोपाल श्री गोपाल, मेरी पट्टिया लिख दे ओ श्री गोपाल श्री गोपाल, नहीं छोड़ो रे बाबा राम ना, नहीं छोड़ो रे बाबा राम नाम, नहीं छोड़ो रे। नहीं छोड़ो रे बाबा राम ना, मेरो और पढ़न सो नहीं काम, मेरी पट्टिया लिख दे ओ श्री गोपाल श्री गोपाल, मेरी पट्टिया लिख दे ओ श्री गोपाल श्री गोपाल। संडे मर के कहो जाए, प्रहलाद बुलाए बेगताए, तू राम कहन की चोट बा, तुझ तुरत छुटाऊ मेरो कहो माँ, मोको कहा सतावो बार बार, रब जल जल गिर किए पाहा, बिक राम ना छोटो गुरहे गा, मोको काल जार पावे मारा, इक राम ना छोड़ो गुरेगा, मोको काल जार पावे मार डार, इक राम ना छोटो गुरेगार, काट खड़ग को प्योरी सा, तुझ राखन हारो मोहे बता, प्रभ थंब ते निक से के बिस्था, हर नाख सुचे देओ नाख विदा। ओए परम पुरख दिवाद दे, भगत हेत नरसिंह प्रेम, क
कह कभी को लखे ना पार बेला दिलदारे अनेक बार मेरी पटिया मेरी पटिया मेरी पटिया लिख दे ओ श्री गोपाल श्री गोपाल मेरी पटिया मेरी पटिया मेरी पटिया लिख दे ओ श्री गोपाल श्री गोपाल नहीं छोटो रे बाबा राम नाम नहीं छोटो रे बाबा राम नाम जपो नहीं नहीं छोटो रे बाबा राम नाम मेरो और पढ़न से नहीं काम मेरी पटिया मेरी पटिया मेरी पटिया लिख दे श्री गोपाल श्री गोपाल मेरी पटिया मेरी पटिया मेरी पटिया लिख दे